चरणजीत बराड़ वालों अज की मुलाकात में तुहाडा सारयां दा निघा स्वागत। दोस्तों बीते महीने बापू करनैल सिंह पारस जिहड़े पंजाब दे महान कविछर होए ने उन्हां दी जन्म शताब्दी सी, जणी उन्हां दे जन्म दा 100वां साल सी। इस संबंध दे विच अज दे प्रोग्राम दे विच तुहाडी गल्लबात करवाउण लगे हां इकबाल गिल जी दे नाल, जिन्हां नूं लोक इकबाल रामूवालिया जी दे नाम नाल जाणदे ने। ते जिहड़े बापू करनैल सिंह पारस दे चार पुत्रां दे विचों एक पुत्र ने। गिल साहब निघा स्वागत तुहाडा अज दे प्रोग्राम। बहुत बहुत धन्यवाद चरणजीत जी, बहुत बहुत धन्यवाद, शुक्रिया। उन्हां दा जन्म होया जी 100 साल हो गए ने। हाँ जी, उन्हां दा 1916 जन्म होया सी। 1916 जन्म होया सी, सधारण पिंड दे विच जन्म होया, पर उन्हां बहुत ही सधारण और बहुत ही चैलेंजेस वाली जिंदगी, जिथे दुशवारियां सी, जिथे गरीबी सी, जिथे अनपढ़ता सी, जिथे आला दुआला कच्चा सी सारा कुछ, ओदे विच जन्म। पर उन्हां दीआं गल्लां सुण के इस तरह लगदा जिवें सारी दुनिया दा साहित उन्हां ने पढ़ लिया होवे, सारे पंजाब दा जिहड़ा विरसा जी बोल ने उन्हां दी कविछरी दे विचों गूंजदे ने। इह वी असीं वी, मैं वी बहुत वारी हैरान हुंदा हुंदा वी जिहड़ा बंदा 14 साल दी उम्र विच उन्हां दे पिता जी माता जी दोनों चलाणा कर गए सी, फिर उन्हां दे चाचा जी सी सरदार करतार सिंह गिल, साडे सी असीं वी तां उन्हां नूं बाबा जी कहिंदे सी, असीं तां अपना बाबा देखिया नहीं। उन्होंने फिर उन्होंने बहुत परवरिश करी, तो 14 साल की उम्र तक अखर ज्ञान तो बिल्कुल कोरे से, पर अंदर कोई जिग्यासा सी, अंदर कोई अग सी, अंदर कोई चिणग सी कि जेडे उत्थे बच्चे ना, उत्थे साडे पिंड सीगा डेरा सी, डेरे दे विच बच्चे पढ़ते सी, तो वह दोपहर वेले छुट्टी जो होंदी सी तो छप्पड़ दे उत्ते अपनियां फट्टियां धोंदे होंदे सी, उत्थे जाण लग गए बापू जी। फिर तो उन्होंने देखा भी आऊड़ा की हुंदा, आड़ा की हुंदा, उत्थों चलता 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 फिर ऐसा प्रवाह चलिया कि रोडे पिंड दे बाबा जी मोहन सिंह, असी बाबा जी उन्होंने भी कहने कविशर, बड़े बड़े कविशर होए हैं, उन्होंने लड़ लग गए। तो पर मैं ये देखा भी ये विधियां अर्थान पैदा भी करता तो बन भी जांदियां, तो जे अंदर कोई अग ना हो, अंदर कोई चिणग ना हो, तो फिर बंदा कामयाबी दे विच बड़ा मुश्किल हुंदा। उन्होंने पढ़न का बहुत शौक सी और ऐसा इन्नी पढ़ाई की, हिंदी पंजाबी उर्दू दे बहुत वड्डे विद्वान बन गए बिना किसी की मदद तो। क्या बात है जी, उन्हां दीआं कुछ जिहड़ियां रचनावां सी जिहड़ियां ओह गाउंदे सी। हाँ जी, सरदार रणजीत सिंह जी दे सिद्धवां जी, हाँ सिद्धवां जी, उन्हां दा आवाज़ जगत प्रसिद्ध होईआं जी। हाँ जी हाँ, जग जंक्शन रेलां दा, गड्डी इक आवे इक जावे, तो है आन जान बनिया दुनिया चौंक दिनों का मेला। फिर वो जोड़े छोटे साहबजादे जदों गिरफ़्तार हो गए से, उस वेले का सीन जोड़ा उन्होंने बनया, वो कुड़ियाँ पानी भर दियाँ खूह के उत्ते, कहें बच्चे कौन है जिन्होंने पुलसीए ले जाते हैं, क्यों पकड़ मसूमा नीए ले पुलसीए जाते, तक नूर इलाही न्यो न्यो परबत सीस नवादे, पर है नाल हकूमत दे इन्हों की कि पई मरोड़ी क्यों फड़ी सिपाहियां ने भैनो ए हंसा की जोड़ी। बड़े कमाल की रचना करी, सारी जिंदगी का तजर्बा। हाँ जी, सारे साहित का जिहड़ा उन्हां कोल ज्ञान सीगा ओह शब्दां दे विच समो के अपने स्रोतियां दे सामने रख दिंदे सी। हाँ जी हाँ। होर भी वड्डी गल है जी, असीं कई बार कह दिंदे आ वी जिहड़ियां ज्ञान दीआं गल्लां जां साहित है तां विद्वान लोक ही पढ़दे हुंदे ने, पर उन्हां दीआं जिहड़ियां गल्लां सुण के आम लोक सुणदे हुंदे सी, सिद्धियां उन्हां दे दिल दे विच कन्नां राहीं पहुंच जांदियां सी, हिला के रख दिंदियां सी। और उन्हां दा सब तों वड्डी मैं समझदा, चलो कविशरी तां उन्हां ने बहुत वधिया गाई, इक इंसान बड़े रंगले सी ओह, बेपरवाह है जी, पर जिहड़ा उन्होंने ना एक तर्कशीलता वाले पासे, जिहड़ा तर्कशील लफ्ज़ उदों अजे आया ही नहीं सी, 1946-47 दे विच जदों पूरे भर जोबन विच सी, ਉਹ ਗ੍ਰੰਥ ਪੜ੍ਹ ਪੜ੍ਹ ਕੇ ਹੀ ਖਾਸ ਤੌਰ 'ਤੇ ਹਿੰਦੂ ਮਿਥਿਹਾਸ ਅਤੇ ਕ੍ਰਿਸਚੈਨਿਟੀ ਦਾ ਮਿਥਿਹਾਸ ਅਤੇ ਹੋਰ ਉਹਨਾਂ ਨੇ ਨਾ, ਉਹਨਾਂ ਨੇ ਆਪਦਾ ਸਿਰ ਇੱਦਾਂ ਫੇਰਤਾ ਵੀ ਜੋ ਕੁਝ ਇਹ 'ਚ ਲਿਖਿਆ ਹੋਇਆ ਨਾ ਇਹ ਸਾਰਾ ਸੱਚ ਨਹੀਂ ਹੈ। ਆਹ ਕਹਾਣੀਆਂ ਜੀ ਕਿ ਜੀ ਹਾਥੀ ਚਲਾਏ ਉਹ ਮੁੜ ਕੇ ਨਹੀਂ ਆਏ ਜੀ, ਘੋੜੇ ਚਲਾਏ ਮੁੜ ਕੇ ਨਹੀਂ ਆਏ ਜੀ, ਉਹ ਐਡੀ ਜੀ ਪਲ ਅਲੰਘ ਅਲਾ ਆਪਣੇ ਪਲਾਂਘ ਪੱਟੀ ਜੀ ਸਮੁੰਦਰ ਪਾਰ ਕਰਕੇ ਜੀ, ਉਹ ਇਹਨਾਂ ਗੱਲਾਂ ਤੋਂ ਚੱਲਦੇ ਚੱਲਦੇ ਉਹ ਬਿਲਕੁਲ ਹੀ ਤਰਕਸ਼ੀਲ ਬਣ ਗਏ। ਉਹ ਕਹਿੰਦੇ ਦੁਨੀਆ ਉੱਤੇ ਕੋਈ ਗੈਬੀ ਸ਼ਕਤੀ ਨਹੀਂ ਹੈ, ਜੋ ਇਨਸਾਨ ਦੇ ਅੰਦਰ ਹੈ ਨਾ ਉਹੀ ਸਾਰਾ ਕੁਝ ਹੈ। ਆਹ ਕਹਿੰਦੇ ਹੁੰਦੇ ਸੀ ਜੋਤਿਸ਼ ਵਗੈਰਾ, ਇੱਥੇ ਕੁਛ ਨਹੀਂ ਹੈ, ਇਹਨਾਂ ਲਕੀਰਾਂ 'ਚ ਨਾ ਕਹਿ ਕੋਈ ਇੱਥੇ ਕੁਛ ਲਿਖਿਆ ਹੋਇਆ। ਜਦੋਂ ਤੁਸੀਂ ਹਾਲਾਤ ਦੇ ਨਾਲ ਇੰਨੇ ਇਸ ਹੱਥ ਨੂੰ ਨਾ ਮੁੱਠਾ ਬਣਾ ਕੇ, ਜਿਹੜੇ ਹਾਲਾਤ ਦੇ ਤੁਹਾਡੇ ਵਿਰੋਧੀ ਹਾਲਾਤ ਨਾਲ ਤੁਸੀਂ ਲੜਦੇ ਹੋ, ਸੰਘਰਸ਼ ਕਰਦੇ ਹੋ,
ਤੇ ਆ ਕਹਿੰਦੇ ਹੁੰਦੇ ਸੀ ਮੱਥੇ ਦੇ ਪਿਛਲੇ ਪਾਸੇ ਇੱਕ ਛੋਟੀ ਜੀ ਗਿਰੀ ਹੈ ਪਿਲ ਪਿਲ ਕਰਦੀ, ਹਾਂਜੀ ਉਹਨੂੰ ਕਹਿੰਦੇ ਦਿਮਾਗ, ਉਹਨੂੰ ਵਰਤੋ, ਤੁਹਾਡਾ ਸਾਰਾ ਕੁਝ ਜਿਹੜਾ ਉੱਠ ਸਹੀ ਹੋਏਗਾ, ਤੁਸੀਂ ਤਰੱਕੀ ਵਾਲੇ ਪਾਸੇ ਜਾਓਗੇ। ਸੋ ਉਹਨਾਂ ਬਿਲਕੁਲ ਨੇ ਜੀ, ਅਸਲ ਵਿੱਚ ਸਾਰਾ ਕੁਝ ਵਰਤਿਆ। ਮਿਥ ਸੀ ਜਿਹੜੇ, ਵਹਿਮ ਭਰਮ ਸੀ ਉਹਨਾਂ ਦਾ, ਉਹ ਬਿਲਕੁਲ ਖੰਡਨ ਕਰਦੇ ਸੀ, ਤੇ ਉਹ ਪੁਰਾਣੇ ਫਲਸਫੇ ਜਿਹੜੀਆਂ ਉਹ ਗੱਲਾਂ ਪਈਆਂ ਸੀ ਉਹ ਕਦੇ ਨਹੀਂ ਸੀ ਬੋਲਦੇ, ਉਹਨਾਂ ਨੂੰ ਸਗੋਂ ਉਹਨਾਂ ਦੀ ਨੁਕਤਾਚੀਨੀ ਕਰਦੇ ਸੀ। ਜਿਹੜੀ ਹਾਂਜੀ ਕੁਰਬਾਨੀ ਵਾਲੀ ਭਾਵਨਾ ਹਾਂਜੀ ਪੁਰਾਣੇ ਫਲਸਫੇ 'ਚ ਪਈ ਹਾਂਜੀ ਆ, ਪਈ ਹੈ ਈਵਨ ਬਿਲਕੁਲ, ਧਰਮਾਂ 'ਚ ਪਈ ਆ, ਵੀ ਆਪਣੇ ਉਦੇਸ਼ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਕੁਰਬਾਨ ਦੇਣਾ, ਕਰ ਦੇਣਾ ਜੀ ਲੋਕਾਂ ਦੇ ਵਿੱਚ ਜੋਸ਼ ਭਰਨਾ, ਸਮਾਜ ਨੂੰ ਹਾਂਜੀ ਬਦਲਣ ਲਈ। ਇਹਨਾਂ ਨੂੰ ਉਹ ਵਾਰ ਵਾਰ ਆਪਣੀਆਂ ਲਿਖਤਾਂ ਦੇ ਵਿੱਚ ਤੇ ਬੋਲਣ ਦੇ ਵਿੱਚ ਗਾਉਂਦੇ ਬਿਲਕੁਲ ਨੇ। ਜੀ। ਇਹ ਇੱਥੇ ਇੱਕ ਬਹੁਤ ਵੱਡੀ ਜਿਹੜੀ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਧਰਮ ਹੈ ਨਾ, ਸਾਰਾ ਧਰਮ ਤਾਂ ਮਨੁੱਖਤਾ ਦੀ ਭਲਾਈ ਵਾਸਤੇ ਸੀ। ਅੱਜ ਸਾਰੇ ਦਾ ਸਾਰਾ ਧਰਮ ਜਿਹੜਾ ਨਾ, ਮੈਂ ਸਾਰੇ ਦਾ ਸਾਰਾ ਕਹਿਣ ਲੱਗਾ, ਹਰ ਧਰਮ ਉਹ ਇੱਕ ਵਪਾਰ ਬਣ ਗਿਆ, ਕਿਉਂਕਿ ਵਪਾਰੀ ਲੋਕ ਉਹਦਾ ਵਪਾਰੀਕਰਨ ਹੋ ਗਿਆ। ਜਿਹੜੀਆਂ ਗੁਰੂ ਸਾਹਿਬਾਨ ਦੀਆਂ, ਗੀਤਾ ਦੀਆਂ, ਕੁਰਾਨ ਦੀਆਂ, ਮੁਹੰਮਦ ਸਾਹਿਬ ਦੀਆਂ, ਕ੍ਰਿਸਚੈਨਿਟੀ ਦੀਆਂ ਜਿਹੜੀਆਂ ਖੂਬਸੂਰਤ ਗੱਲਾਂ, ਹਾਂਜੀ, ਉਹ ਤਾਂ ਪਿੱਛੇ ਧੱਕਤੀਆਂ, ਉਹਨਾਂ ਨੂੰ ਜਾਦੂਗਰ ਬਣਾਤਾ ਜੀ। ਬਿਲਕੁਲ, ਫਲਾਣੇ ਥਾਂ ਉੱਤੇ ਜੀ ਐਂ ਹੋ ਗਿਆ ਜੀ, ਉੱਥੇ ਜੀ ਕਰਾਮਾਤੀ ਮਤਲਬ ਇਨਸਾਨ ਨੂੰ, ਕਰਾਮਾਤਾਂ ਦੇ ਉੱਤੇ ਹੀ ਸਾਰਾ ਕੁਝ ਉਸਾਰ ਲਿਆ। ਜਦੋਂ ਕਿ ਫਲਸਫਾ ਇਹ ਕਹਿੰਦਾ ਕਿ ਇਨਸਾਨ ਤੂੰ ਅੱਛਾ ਕਿਵੇਂ ਬਣਨਾ ਹੈ, ਕਰਮ ਨਾਲ, ਕਰਮ ਮੀਨਸ ਕੰਮ ਨਾਲ, ਕੰਮ, ਚੰਗੇ ਕੰਮਾਂ ਨਾਲ, ਅਤੇ ਤੁਹਾਡੇ ਕਿਰਦਾਰ ਨਾਲ। ਉਹ ਬਿਲਕੁਲ, ਕਿਰਦਾਰ ਨੂੰ ਪਿੱਛੇ ਛੱਡ ਕੇ ਅਗਲਾ ਜਨਮ ਜੀ, ਪਿਛਲਾ ਜਨਮ ਜੀ, ਹੈ ਜੀ, ਨਰਕ ਹੈ ਜੀ, ਸੁਰਗ ਕੁਛ ਨਹੀਂ ਹੈ, ਬਾਪੂ ਜੀ ਕਹਿੰਦੇ ਹੁੰਦੇ ਸੀ, ਕੱਖ ਨਹੀਂ ਕਿਤੇ, ਇੱਥੇ ਸਾਰਾ ਕੁਝ। ਬਿਲਕੁਲ ਜੀ। ਦੋਸਤੋ, ਇਕਬਾਲ ਗਿੱਲ ਜੀ ਦੇ ਨਾਲ ਸਾਡੀ ਗੱਲਬਾਤ ਇਸੇ ਤਰ੍ਹਾਂ ਚੱਲਦੀ ਰਹੂ, ਇੱਕ ਛੋਟੀ ਜੀ ਬ੍ਰੇਕ ਤੋਂ ਬਾਅਦ। ਰੀਅਲ ਅਸਟੇਟ ਦੇ ਖੇਤਰ ਵਿੱਚ ਹਰਮੇਲ ਸਿੱਧੂ ਇੱਕ ਜਾਣਿਆ ਪਛਾਣਿਆ ਨਾਂ ਹੈ। ਦੋਸਤੋ, ਤੁਸੀਂ ਅਸਾਈਨਮੈਂਟ ਕਲੋਜ਼ 'ਤੇ ਘਰ ਵੇਚਣਾ ਜਾਂ ਖਰੀਦਣਾ, ਕਿਸੇ ਵੀ ਸ਼ਹਿਰ ਦੇ ਵਿੱਚ ਨਵਾਂ ਘਰ ਬੁੱਕ ਕਰਾਉਣਾ, ਕੌਂਡੋ ਵੇਚਣੀ ਹੈ, ਆਪਣਾ ਘਰ ਵੇਚਣਾ ਜਾਂ ਖਰੀਦਣਾ, ਜਾਂ ਕਿਸੇ ਇੰਡਸਟਰੀਅਲ ਪ੍ਰੋਪਰਟੀ ਦੀ ਭਾਲ ਦੇ ਵਿੱਚੋਂ, ਹੁਣੇ ਕਾਲ ਕਰੋ ਹਰਮੇਲ ਸਿੱਧੂ 647-4065-65। ਆਸਰਾ ਲਾਇਰਸ ਪ੍ਰੋਫੈਸ਼ਨਲ ਕਾਰਪੋਰੇਸ਼ਨ, ਕਾਨੂੰਨ ਦੇ ਮਾਹਿਰ ਵਕੀਲਾਂ ਦੀ ਇੱਕ ਵੱਡੀ ਟੀਮ, ਜਿੱਥੋਂ ਤੁਸੀਂ ਫੈਮਿਲੀ ਲਾ, ਇਮੀਗ੍ਰੇਸ਼ਨ, ਰੀਅਲ ਅਸਟੇਟ ਸੰਬੰਧੀ ਸੇਵਾਵਾਂ ਲੈ ਸਕਦੇ ਹੋ। ਸੇਲ ਪਰਚੇਜ਼ ਐਗਰੀਮੈਂਟ ਫ੍ਰੀ ਰਿਵਿਊ ਕੀਤਾ ਜਾਂਦਾ ਹੈ। ਸਹੀ ਅਤੇ ਭਰੋਸੇਯੋਗ ਸਲਾਹ ਲਈ ਅਮਨਦੀਪ ਕਪਲਾ, ਪਾਰਲ ਦੂਆ ਨਾਲ ਸੰਪਰਕ ਕਰੋ। Stevens Furniture, the biggest Black Friday sale. Deal, deal, deal. Black Friday special deals only at Stevens Furniture in Brampton. If you want a brand new stunning bedroom set, sofa set, dining set, and other essential furniture accessories, then you gotta check out Stevens Furniture. Please do come for the biggest Black Friday sale ever. Discount up to 80%. Stevens Furniture, the biggest Black Friday sale. Ji haan, Stevens Furniture. ਚਿਹਰੇ ਦੀਆਂ ਛਾਈਆਂ, ਐਕਨੇ, ਸਨਬਰਨ ਅਤੇ ਅੰਡਰ ਆਈ ਡਾਰਕ ਸਰਕਲਸ ਤੋਂ ਪਰੇਸ਼ਾਨ ਨਾ ਹੋਵੋ। ਹਲਦੀ, ਨਿੰਮ, ਐਲੋਵੇਰਾ ਤੇ ਪਪਾਇਆ ਤੋਂ ਬਣੀ ਹਰਬਲ ਕ੍ਰੀਮ ਤੇ ਮਾਸਕ ਦਾ ਕਮਾਲ ਵੇਖੋ, ਫਰਕ ਸਿਰਫ 7 ਦਿਨਾਂ ਵਿੱਚ। 647-519-1313। ਰਿਸ਼ੀ ਮੈਟਰਸ, ਇੱਥੇ ਲੱਗ ਚੁੱਕੀ ਹੈ ਮੈਟਰਸ ਬਲੋਆਊਟ ਸੇਲ। ਇੱਥੋਂ ਤੁਸੀਂ 50% ਆਫ ਦੇ ਵਿੱਚ ਮੈਟਰਸਿਸ ਲੈ ਸਕਦੇ ਹੋ। ਕੁਆਲਿਟੀ ਬ੍ਰਾਂਡ ਮੈਟਰਸ ਹੁਣ ਕਲੀਅਰ ਆਊਟ ਪ੍ਰਾਈਜ਼ਸ ਤੇ। ਸਿੰਗਲ ਮੈਟਰਸ ਸੈੱਟ 149, ਡਬਲ ਸਾਈਜ਼ ਮੈਟਰਸ ਪਿਲੋ ਟਾਪ 249, ਕੁਈਨ ਸਾਈਜ਼ ਮੈਟਰਸ ਪਿਲੋ ਟਾਪ 275, ਕਿੰਗ ਸਾਈਜ਼ ਮੈਟਰਸ ਪਿਲੋ ਟਾਪ $349। ਇੱਥੋਂ ਤੁਸੀਂ ਟਰੱਕ ਦੇ ਲਈ ਸਪੈਸ਼ਲ ਮੈਟਰਸ ਵੀ ਲੈ ਸਕਦੇ ਹੋ ਸਿਰਫ $140 ਦੇ ਵਿੱਚ। ਕਾਲ ਕਰੋ 416-213-1117। ਦੋਸਤੋ, ਇੱਕ ਵਾਰੀ ਫੇਰ ਨਿੱਘਾ ਸਵਾਗਤ ਤੁਹਾਡਾ ਅੱਜ ਦੀ ਮੁਲਾਕਾਤ ਦੇ ਵਿੱਚ। ਸਾਡੀ ਗੱਲਬਾਤ ਚੱਲ ਰਹੀ ਹੈ ਜੀ ਇਕਬਾਲ ਗਿੱਲ ਜੀ ਦੇ ਨਾਲ, ਪੰਜਾਬ ਦੇ ਸਾਹਿਤ ਬਾਰੇ ਗੱਲਬਾਤ ਚੱਲ ਰਹੀ ਹੈ। ਗਿੱਲ ਸਾਹਿਬ, ਆਪਣਾ ਜਿਹੜਾ ਵਿਰਸਾ ਜੀ, ਅੱਜ ਕੱਲ੍ਹ ਦੀ ਜਨਰੇਸ਼ਨ ਆ ਜਿਹੜੀ, ਉਹ ਵੈਸੇ ਪੜ੍ਹਦੀ ਤਾਂ ਬਹੁਤ ਕੁਛ ਹੈ, ਇਹੋ ਜਿਹੀ ਗੱਲ ਨਹੀਂ, ਪਰ ਉਹ ਅੱਜ ਦੇ ਸਮੇਂ ਦਾ ਪੜ੍ਹਦੀ, ਇਨਫੋਰਮੇਸ਼ਨ ਦਾ ਯੁੱਗ ਹੈਗਾ, ਇੰਟਰਨੈਟ 'ਤੇ ਬਹੁਤ ਕੁਝ ਪੜ੍ਹਿਆ ਜਾਂਦਾ, ਪਰ ਬਹੁਤ ਥੋੜ੍ਹੇ ਨੌਜਵਾਨ ਨੇ ਜਿਹੜੇ ਆਪਣੇ ਜਿਹੜਾ ਵਡਮੁੱਲਾ ਵਿਰਸਾ, ਗਿਆਨ ਦਾ ਸਮੁੰਦਰ ਪਿਆ, ਉਹਦੇ 'ਚ ਡੂੰਘੀ ਚੁੱਭੀ ਲਾ ਕੇ ਇਤਿਹਾਸ ਨੂੰ ਫਰੋਲਦੇ ਨੇ। ਹਾਂਜੀ, ਜਦੋਂ ਕਿਤੇ ਉਹਨਾਂ ਕੋਲ ਗੱਲ ਕੀਤੀ ਜਾਂਦੀ, ਉਹਨਾਂ ਨੂੰ ਨਾਂ ਤਾਂ ਜ਼ਰੂਰ ਯਾਦ ਆ, ਜਿਵੇਂ ਬਾਪੂ ਕਰਨੈਲ ਪਾਰਸ ਦੀ ਗੱਲ ਕੀਤੀ ਹੈ, ਤੁਸੀਂ ਚਾਰ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਹੈ, ਨਾਂ ਤਾਂ ਜ਼ਰੂਰ, ਇਹ ਤਾਂ ਜ਼ਰੂਰ ਯਾਦ ਆ ਵੀ ਸਾਹਿਬਜ਼ਾਦੇ ਹੋਏ ਸੀ, ਪਰ ਨਾਂ ਤੱਕ ਨਹੀਂ ਯਾਦ। ਅਤੇ ਜਦੋਂ ਕਿਤੇ ਭਗਤ ਕਬੀਰ ਦੀ ਗੱਲ ਕਰ ਲਈਏ, ਹਾਂਜੀ, ਕਬੀਰ ਦੇ ਇਹ ਤਾਂ ਕਹਿੰਦੇ ਆ ਜੀ, ਕਬੀਰ ਜੀ ਨੇ ਸ਼ਲੋਕ ਆ ਜਿਹੜੇ ਉਹ ਰਚੇ ਸੀ, ਜਾਂ ਬੁੱਲੇ ਸ਼ਾਹ ਦਾ ਨਾਂ ਪੜਿਆ, ਪਰ ਉਹਨਾਂ ਨੇ ਲਿਖਿਆ ਕੀ ਹੈ, ਬਾਬਾ ਬੁੱਲੇ ਸ਼ਾਹ ਨੇ, ਕਬੀਰ ਜੀ ਨੇ ਲਿਖਿਆ ਕੀ ਹੈ, ਇਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ। ਇਹ ਬਹੁਤ ਇੱਕ, ਮੈਂ ਸਮਝਦਾ, ਇਹ ਤ੍ਰਾਸਦੀ ਵਾਲੀ ਗੱਲ ਹੈ, ਅਨਫਾਰਚੁਨੇਟ ਗੱਲ ਹੈ ਕਿ ਅੱਜ ਦਾ ਯੁੱਗ, ਜਿਵੇਂ ਤੁਸੀਂ ਕਹਿ ਰਹੇ ਹੈ, ਕਿ ਇਨਫੋਰਮੇਸ਼ਨ ਨੂੰ, ਟੈਕਨੋਲੋਜੀ ਨੂੰ, ਇਸੇ ਨੂੰ ਹੀ ਮਨੁੱਖ ਦਾ ਸਾਰਾ ਕੁਝ ਸਮਝ ਲੈ ਗਿਆ। ਲੇਕਿਨ ਮਨੁੱਖ ਨੂੰ ਜੇ ਤੁਸੀਂ ਬਹੁਤ ਰਾਊਂਡਡ
बहुत खूबसूरत मनुख बंदा संपूर्ण मनुख उदों बनता है जदों असी अपने इतिहास बारे भी जाणीए, अपने साहित बारे भी जाणीए, अपने संगीत बारे भी जाणीए, कुल टोटल साडी जिहड़ी मनुखता दा जो इतिहास है किवें मनुख कित्थों कित्थों के किधर नूं चलिया वह जानना बहुत जरूरी है। तो खास तौर पर जिन्नी देर तक आप साहित नहीं पढ़ते तो असी जो बरीकियां ना साड़ियाँ फिलोसफी दियाँ नहीं जा सकते। हुण तुसीं बाबा बुले शाह की गल करी है, एडा महान बंदा से जिवें बापू जी बारे तुम दस्सिया कि अनपढ़ बंदे सीगे पर किन्ना कुछ पढ़ गए। यह भी बंदा जिहड़ा बुले शाह सीगा यह भी पहुँचया होया सी, पहुँचया तो भाव है कि उन्होंने सारे कुछ का ज्ञान हो चुका सी कि यह सारा कुछ आले दुआले कितना गलत चल रहा है। तो ज्ञान उन्हें आले दुआले जो लिया कोई तां तो ज्ञान नहीं आउंदा, ही ज्ञान जिहड़ी जो कुछ भी आउंदा है आले दुआले विच्चों ही आउंदा है। हुण मैं तुहानूं थोड़ी जिहा मैं लिख के लैके आया उन्हां दीआं कमाल दी गल है जी, बुलिया की मैं जाणा की जाणा मैं कौण, भी मनुखा मनुख तू अपने आप नू जानने की कोशिश कर, बाहर किधर तुरया फिर जंगलों पहाड़ों के तीर्थों उत्ते तुरया फिर बसा च जाना उत्तर बसा सारिया पंजाब जा कट्ठे ही मर जाते डिग के बसा। कहिंदा बुलिया की जाना मैं कौन, ना मैं मोमन विच मसीता। मोमन हुंदा जिहड़ा पूरा धर्म के पूरा परिपक्क है, ना मैं विच कुफर दीआं रीतां, कुफर हुंदा झूठ, ना मैं मोमन विच मसीता, ना मैं विच कुफर दीआं रीतां। कहिंदा मैनूं कुफर दा वी कोई पता नहीं, ना मैं कुफर च आया ना मैं मोमन है, ना पाकां ना विच पलीतां। पाक हुंदा साफ सुथरा, पलीत हुंदा गंदा। कहिंदा ना मैं साफ सुथरा है ना मैं पलीत है, ना मैं मूसा ना फिरौन। इन्नी कु गल काफ़ी है कि मूसा एक बहुत वधिया इंसान होया ते फिरौन एक बहुत गंदा इंसान होया। वह कहिंदा ना मैं मूसा ना फिरौन है, ना मैं अंदर वेद किताबां। कित्थे तुरे फिरदे हो, मैं किताबों विच भी नहीं हाँ, मैं ग्रंथों विच भी नहीं हाँ, ना विच भंग ना विच शराबा, ना विच रिंदा। रिंद हुंदे शराब पीण वाले, साकी हुंदे वरताउण वाले, ना विच रिंदा मस्त खराबा, ना मैं पीण वाला ना मैं पिउण वाला, ना विच जागण ना विच सौण, बुलिया की जाना मैं कौण। एक बड़िया खूबसूरत गल्लां उहदे विच कहिंदा ए बुलिया रंग महली जा चढ़ियो, लोकी पुछन खैर, असा ता ए दुनिया तो वटिया मूँह काला नीले पैर। ते एक था आता मैं हैरान ही हो गया जी, वारे जाइए उन्हां दे जेड़े गली देन प्रचार, इहो जे उस युग विच होए आ अज भी आ ते कल नूं भी होणगे। वारे जाइए उन्हां दे जेड़े गली देन प्रचार, सूई सूई सलाई दान करन, निक्की जी सूई तक दे दाल करदे आ, ते एहरन लैन छपा। एहरन होंदी है लोहे दी एड्डी वड्डी जी, ते फाला कुट्टिया जांदा सी। ते एक मैं होर मेरा जी करदा ना जमकाउंदे आ वी थोड़ा जिहा दान करके, है जी चैरिटेबल संस्था जदों हुंदी आ कोई उहदे विच मूहरे हो के वी असीं जी थोड़े जिहे डॉलर दान करते। कहिंदा कहिंदा वारे जाइए उहनां दे जिहड़े मारन गुप सड़ोप, कौडी लभी देण चा, जे कोई कौडी लभ गई ना तां दान दे दिंदे आ, कौडी लभी देण चा ते बहुचा घयो घोप, भी जरा बहुचा हुंदा भरिया वा झोला उहनू लुको लैंदे आ, ते कौडी देख के कहिंदे जी मैं तां बड़ा वड्डा दानी है। सो इसे तरह ही जे तुसीं मैनूं टाइम दिओ तां कबीर साहब भी क्या बातां सी। बिल्कुल जी, उह अगे उहदे ते थोड़ी जी गल कर लैंदे आ। दान तां चलो तां उहदा सार तां तुहाने रखता, पर इत्थे थोड़ा जिहा जिवें तुसीं कहा सूई सलाई दान करन ते हैरन लैण छपा, उह दान करके भी पत्थरां दे उत्ते दानी सज्जणां दे नां दे विच अपना नां दर्ज कराउंदे आ, भी पता नहीं साडा नां दानियां दा अगली दुनिया तक याद रहिणा। हांजी, इह भुलेखे विच ही आ, पर मेरा ख्याल आपां नूं हुण इशारा हो गया इक ब्रेक दा, ते जे आपां ब्रेक लै लईए इक तां मेरा ख्याल चंगा। बिल्कुल दोस्तों, छोटी जी ब्रेक तों बाद वापस आउंदे आ। रियल एस्टेट के खेत्र में हरमेल सिद्धू एक जाने पछाने नाँ है। दोस्तों, तुसीं असाइनमेंट क्लॉज ते घर वेचना या खरीदना है, किसी भी शहर के नवा घर बुक कराना है, कोंडो वेचनी है, अपना घर वेचना या खरीदना या किसी इंडस्ट्रियल प्रॉपर्टी की भाल दे विचों, हुणे कॉल करो हरमेल सिद्धू 647-401-6565। HK Movers, home, offices, apartments and delivery, big or small, we move it all. HK Movers, local and long distance, we also ship cart, Kailor Transport and moving services. For service with a smile, give us a call. Call Mr. Harminder 416-524-6704. 416-524-6704. Visit 140 Advance Boulevard, Unit Number 10, Brampton. Long distance moving specialist, HK Movers. HK Movers.
ਖਾਲੀ ਧਮਾਕਾ ਸੇਲ ਐਟ ਸਟੀਵਨਸ ਫਰਨੀਚਰ। ਇਸ ਸਾਲ ਦੇ ਸਾਰੇ ਬੈਡਰੂਮ ਸੈੱਟ, ਡਾਇਨਿੰਗ ਰੂਮ ਸੈੱਟ, ਸੋਫਾ ਸੈੱਟ ਐਂਡ ਬ੍ਰਾਂਡ ਨੇਮ ਮੈਟਰਸ ਤੇ 30-70% ਡਿਸਕਾਊਂਟ ਪਾਓ। ਪਲੱਸ ਨਿਊ ਅਰਾਈਵਲ ਫਰਨੀਚਰ ਦੀ ਬੈਸਟ ਪ੍ਰਾਈਸਿਸ ਵਾਸਤੇ ਦੀਵਾਲੀ ਧਮਾਕਾ ਸੇਲ ਵਿੱਚ ਸਟੀਵਨ ਫਰਨੀਚਰ ਤੇ ਅੱਜ ਹੀ ਆਓ। ਪਰਚੇਜ ਓਵਰ 500 ਫ੍ਰੀ ਗਿਫਟ ਪਾਓ। ਸਟੀਵਨ ਫਰਨੀਚਰ ਦੇ ਸਾਰੇ ਸਟਾਫ ਵੱਲੋਂ ਆਪ ਸਭ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜਵਾਨਾਂ ਨੂੰ ਹੀ ਨਹੀਂ, ਇਹ ਤਾਂ ਸਾਡੀ ਬੇਬੇ ਨੂੰ ਵੀ ਪਤਾ ਹੈ। ਆਹੋ ਜੀ, ਭੁੱਖ ਲੱਗੀ ਹੈ ਬਾਲੀ ਤੇ ਘੁਮਾਓ ਨੰਬਰ 9058744242 905-8074-4242। ਪਿਛਲੇ 30 ਸਾਲ ਤੋਂ ਵਿਨੀਪੈਗ ਵਿੱਚ ਇੰਸ਼ੋਰੈਂਸ ਦੀਆਂ ਸੇਵਾਵਾਂ ਦੇ ਰਹੇ ਨੇ ਰਾਜਮਾਨ ਜੀ। ਹੁਣੇ ਰਾਜਮਾਨ ਜੀ ਨਾਲ ਸੰਪਰਕ ਕਰੋ 204-694-0731। ਦੋਸਤੋ, ਇੱਕ ਵਾਰੀ ਫੇਰ ਨਿੱਘਾ ਸਵਾਗਤ ਤੁਹਾਡਾ ਅੱਜ ਦੀ ਮੁਲਾਕਾਤ ਦੇ ਵਿੱਚ। ਅੱਜ ਸਾਡੀ ਵਿਸ਼ੇਸ਼ ਤੌਰ 'ਤੇ ਗੱਲਬਾਤ ਚੱਲ ਰਹੀ ਹੈ ਜੀ ਇਕਬਾਲ ਗਿੱਲ ਜੀ ਦੇ ਨਾਲ। ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਦੋ ਪੁਸਤਕਾਂ ਆਈਆਂ ਨੇ ਜੀ, ਬਰਫ਼ ਵਿੱਚ ਉੱਗਦਿਆਂ ਅਤੇ ਸੜਦੇ ਸਾਜ਼ ਦੀ ਸਰਗਮ। ਵੈਸੇ ਇੰਗਲਿਸ਼ ਦੇ ਵਿੱਚ ਵੀ ਇਹਨਾਂ ਨੇ ਨੋਵਲਸ ਨੇ ਜਿਹੜੇ ਉਹ ਲਿਖੇ ਨੇ, ਪਰ ਅੱਜ ਸਾਡੀ ਗੱਲਬਾਤ ਆ ਜਿਹੜੀ ਉਹ ਚੱਲ ਰਹੀ ਹੈ ਜੀ ਵਿਸ਼ੇਸ਼ ਰੂਪ ਦੇ ਵਿੱਚ ਪੰਜਾਬੀ ਸਾਹਿਤ ਬਾਰੇ। ਗਿੱਲ ਸਾਹਿਬ, ਕਈ ਵਾਰੀ ਜਦੋਂ ਛੋਟੇ ਹੁੰਦੇ ਸੀ ਤਾਂ ਸੁਣਨਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂਆਂ ਦੀ ਬਾਣੀ ਦਰਜਾ, ਭੱਟਾਂ ਦੀ ਬਾਣੀ ਦਰਜਾ, ਭਗਤਾਂ ਦੀ ਬਾਣੀ ਦਰਜਾ, ਮਨ ਦੇ ਵਿੱਚ ਇਹ ਹੋਣਾ ਵੀ ਭਗਤ ਤਾਂ ਬੜੇ ਬਹੁਤ ਹੀ ਜਿਵੇਂ ਨਰਮ ਦਿਲ ਜੇ ਹੁੰਦੇ ਨੇ ਤੇ ਗੱਲ ਕਿਸੇ ਚੁੱਪ ਚਪੀਤੇ ਹੁੰਦੇ। ਉਹ ਤਾਂ ਬਾਅਦ ਚ ਜਾ ਕੇ ਪਤਾ ਲੱਗਿਆ ਵੀ ਭਗਤ ਕਬੀਰ ਦੀਆਂ ਜਦੋਂ ਲਿਖਤਾਂ ਪੜ੍ਹੀਆਂ ਵੀ ਉਹਨਾਂ ਦੀਆਂ ਲਿਖਤਾਂ ਤਾਂ ਬੰਬ ਵਾਂਗੂ ਚੱਲਦੀਆਂ, ਬੰਦੇ ਨੂੰ ਹਿਲਾ ਕੇ ਰੱਖ ਦਿੰਦੀਆਂ। ਸਾਰੇ ਪਰਦੇ ਤੁਹਾਡੇ ਦਿਮਾਗ ਦੇ ਪਾਸੇ ਕਰਕੇ ਤੁਹਾਨੂੰ ਚਾਨਣ ਦੇਖਣ ਲੱਗਦੇ। ਕਹਿੰਦੇ ਬੜੇ ਸੁਣਦੇ ਸੀ ਵੀ ਭਗਤ ਬੜੇ ਸੌਫਟ ਸੌਫਟ ਸਪੋਕਨ ਹੁੰਦੇ ਸੀ, ਉਹਨਾਂ ਦੀਆਂ ਲਿਖਤਾਂ 'ਚ ਤਾਂ ਇੰਨੇ ਸਖਤ ਸ਼ਬਦ ਨੇ ਜੀ, ਹਾਂਜੀ, ਬੰਦੇ ਨੂੰ ਅੰਦਰੋਂ ਹਿਲਾ ਦਿੰਦੇ। ਬਿਲਕੁਲ ਬਿਲਕੁਲ, ਖਾਸ ਕਰਕੇ ਭਗਤ, ਕਿਉਂਕਿ ਮੈਂ ਇਹ ਸਮਝਦਾ ਕਿ ਉਹਨਾਂ ਲੋਕਾਂ ਦੇ ਨਾ ਉਹਨਾਂ ਦਾ ਵਪਾਰੀਕਰਨ ਨਹੀਂ ਸੀ ਹੋਇਆ ਉਦੋਂ। ਉਹ ਵਾਕਈ ਸੱਚੀ ਮੁੱਚੀ ਦੇ ਭਗਤ ਸੀ, ਅੱਜ ਵਰਗੇ ਸਾਧਾਂ ਵਰਗੇ ਸੰਤਾਂ ਵਰਗੇ ਨੇ ਜਿਹੜੇ ਲੋਕਾਂ ਤੋਂ ਪੈਰ ਹੀ ਘੁਟਾਈ ਜਾਂਦੇ ਆ, ਜਿਹੜੇ ਬਦਾਮ ਹੀ ਖਾਈ ਜਾਂਦੇ ਆ, ਜਿਹੜੇ ਮਿਸ਼ਰੀ ਖਾਈ ਜਾਂਦੇ ਆ, ਉਹ ਤਾਂ ਪਹੁੰਚੇ ਹੋਏ ਲੋਕ ਸੀ, ਸਾਰਾ ਕੁਛ ਦੇਖ ਚੁੱਕੇ ਸੀ ਕੀ ਹੈ ਇਹ। ਅਤੇ ਉਹਨਾਂ ਦੀਆਂ ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਕਮਾਲ ਦੀਆਂ ਗੱਲਾਂ ਜੀ, ਕਹਿੰਦੇ ਕਾਂਕਰ ਪਾਥਰ ਜੋਰ ਕੈ, ਵੀ ਕਾਂਕਰ ਅਤੇ ਪੱਥਰ ਚੱਕ ਕੇ ਮਸਜਿਦ ਲਈ ਬਣਾਏ, ਮਸਜਿਦ ਬਣਾ ਲਈ, ਤਾ ਚੜ੍ਹ ਮੁੱਲਾ ਬਾਂਗ ਦੇ, ਕਹਿੰਦਾ ਉਹਦੇ ਉੱਤੇ ਚੜ੍ਹ ਕੇ ਮੁੱਲਾ ਬਾਂਗ ਦਿੰਦਾ, ਅੱਲਾ ਨੂੰ ਯਾਦ ਕਰਦਾ, ਅੱਲਾ ਨੂੰ ਆਵਾਜ਼ਾਂ ਮਾਰਦਾ, ਬਹਿਰਾ ਹੋਇਆ ਖੁਦਾ ਏ, ਉਹ ਭਰਿਆ ਮਾਨਸਾ ਏ, ਖੁਦਾ ਜਿਹੜਾ ਕਿਤੇ ਇਹ ਬੋਲਾ ਤਾਂ ਨਹੀਂ ਹੈ, ਜਾਂ ਤੂੰ ਉਹਨੂੰ ਬੋਲਾ ਕਰਤਾ ਬਾਂਗਾਂ ਦੇ ਦੇ ਕੇ। ਪਰ ਗਿੱਲ ਸਾਹਿਬ, ਗੱਲ ਇਹ ਵੀ ਹੈ, ਹੁਣ ਜਦੋਂ ਆਹ ਗੱਲ ਪੜ੍ਹਦੇ ਹਾਂ ਆਪਾਂ, ਹਾਂਜੀ, ਤਾਂ ਇਹ ਕਈ ਵਾਰੀ ਇਹ ਅਲੱਗ ਅਲੱਗ ਧਰਮਾਂ ਦੀ ਗੱਲ ਆ ਜੀ, ਉਹਨਾਂ ਨੇ ਤਾਂ ਇੱਕ ਵਾਰੀ ਲਿਖਿਆ, ਪਰ ਇਹ ਸਾਰੇ ਧਰਮਾਂ ਦੀ ਲਾਗੂ ਹੁੰਦੀ ਆ ਨਾ? ਹਰ ਕਿਤੇ ਹੁੰਦਾ ਜੀ ਇਹ, ਸਾਰਿਆਂ ਧਰਮਾਂ, ਜਿਵੇਂ ਪਹਿਲਾਂ ਤੁਹਾਨੂੰ ਕਿਹਾ ਕਿ ਸਾਰੇ ਧਰਮ ਅੱਜ ਧਰਮ ਨਹੀਂ ਰਹਿ ਗਏ, ਇਹ ਵਪਾਰ ਬਣ ਗਿਆ। ਧਰਮਾਂ ਵਿੱਚ ਜਾਓ, ਠੀਕ ਆ, ਪੁਰਾਤਨ ਯੁੱਗ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਅੱਜ ਲਾਗੂ ਨਹੀਂ ਹੁੰਦੀਆਂ, ਲੇਕਿਨ ਉਹਨਾਂ ਦੇ ਵਿੱਚ ਆਹ ਚੀਜ਼ਾਂ ਵੀ ਤਾਂ ਪਈਆਂ ਨਾ, ਜਿਹੜੀਆਂ ਮਨੁੱਖ ਨੂੰ ਕਹਿੰਦੇ ਆ ਕਿ ਮਨੁੱਖ ਸਾਰੇ ਆਪਾਂ ਇੱਕੋ ਹੀ ਹੈ। ਹੁਣ ਸਪੀਕਰ ਲਾ ਕੇ ਪਿੰਡਾਂ 'ਚ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ, ਜਾਂ ਮੰਦਰ ਤੇ ਟੱਲ ਖੜਕਾਈ ਜਾਣਾ, ਵੀ ਰੱਬ ਜਿਹੜਾ ਹੈ, ਜਗਰਾਤੇ ਕਰੀ ਜਾਣਾ, ਜਗਰਾਤੇ ਕਰੀ ਜਾਣਾ, ਅੰਦਰ ਆਪ ਪ੍ਰਾਈਵੇਸੀ ਇੱਕ ਤਰੀਕੇ ਦੇ ਨਾਲ, ਪਰਸਨਲ ਮੈਟਰ ਆ, ਕੋਈ ਕਿਸੇ ਜੇ ਰੱਬ ਨੂੰ ਮੰਨੇ ਨਾ ਮੰਨੇ, ਅੰਦਰ ਬੈਠ ਕੇ ਮੰਨੇ, ਉਹਦੇ ਮਨ ਨੂੰ ਸਕੂਨ ਮਿਲਦਾ, ਪਰ ਧੱਕੇ ਨਾਲ ਜਦੋਂ ਸਪੀਕਰ ਲਾ ਕੇ ਹੋਰ ਲੋਕਾਂ ਨੂੰ 4 ਵਜੇ ਉਠਾਉਂਦੇ ਆ, ਤਾਂ ਫਿਰ ਭਗਤ ਕਬੀਰ ਯਾਦ ਆਉਂਦਾ। ਕਬੀਰ ਜੀ ਕਹਿੰਦੇ ਪੋਥੀ ਪੜ ਪੜ ਜਗਮੂਆ, ਵੀ ਕਿਤਾਬ ਗ੍ਰੰਥ ਪੜ੍ਹੀ ਜਾਂਦੇ ਹੋ, ਪੰਡਿਤ ਭਇਆ ਨਾ ਕੋਈ, ਅਸਲੀ ਪੰਡਿਤ ਤੁਸੀਂ ਇਕੱਲੀਆਂ ਕਿਤਾਬਾਂ ਪੜ੍ਹ ਕੇ ਨਹੀਂ ਬਣ ਜਾਂਦੇ, ਪੰਡਿਤ ਗਿਆਨ ਤਾਂ ਤੁਹਾਨੂੰ ਹੋਇਆ ਨਹੀਂ। ਪੋਥੀ ਪੜ ਪੜ ਜੁਗ ਜਗ ਮੂਆ, ਪੰਡਿਤ ਭਇਆ ਨਾ ਕੋਈ, ਢਾਈ ਅੱਖਰ ਪ੍ਰੇਮ ਕੇ ਪੜ੍ਹੇ ਸੋ ਪੰਡਿਤ ਹੋਏ। ਜਿੱਥੇ ਪ੍ਰੇਮ ਹੀ ਹੈ ਨਹੀਂ ਇੱਕ ਦੂਜੇ ਨਾਲ, ਮੁਹੱਬਤ ਹੀ ਹੈ ਨਹੀਂ, ਕਿਸੇ ਨਾਲ ਹਮਦਰਦੀ ਨਹੀਂ ਹੈ, ਅਤੇ ਇਹ ਕਾਹ ਮੈਨੂੰ ਬੜਾ ਅੱਛਾ ਲੱਗਦਾ ਜੀ, ਮਾਲਾ ਫੇਰਤ ਜੁਗ ਭਇਆ, ਜੁੱਗਾਂ ਤੋਂ ਮਾਲਾ ਫੇਰੀ ਜਾਂਦਾ ਹੈ, ਫਿਰਾ ਨਾ ਮਨ ਕਾ ਫੇਰ, ਜਿਹੜਾ ਮਨ ਦੇ ਵਿੱਚ ਫਰੇਬ ਹੈ, ਫੇਰ ਹੈ, ਉਹ ਤਾਂ ਤੁਸੀਂ ਕਹਿੰਦਾ ਉਹ ਤਾਂ ਫੇਰਿਆ ਨਹੀਂ। ਕਰ ਕਾ ਮਨ ਕਾ ਡਾਰ ਦੇ, ਕਰ ਹੁੰਦੇ ਹੱਥ ਉਂਗਲਾਂ, ਕਹਿੰਦਾ ਉਂਗਲਾਂ ਦਾ ਜਿਹੜਾ ਤੇਰਾ ਮਣਕਾ ਨੇ ਉਹਨੂੰ ਤਾਂ ਸਿੱਟ ਦੇ, ਮਨ ਕਾ ਫੇਰ, ਜਿਹੜਾ ਮਨ ਦਾ ਮਣਕਾ ਹੈ ਨਾ, ਜਿਹੜਾ ਮਨ ਵਿੱਚ ਕਪਟ ਹੈ, ਚੋਰ ਹੈ, ਠੱਗੀ ਹੈ, ਝੂਠ ਹੈ,
ਉਹਨੂੰ ਫੇਰ ਕੇ ਦੇਖ ਤੂੰ, ਫਿਰ ਪਤਾ ਲੱਗੂ ਤੈਨੂੰ ਕੀ ਹੈ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਸਾਨੂੰ ਇਹ ਸਾਰਾ ਪੁਰਾਤਨ ਸਾਡਾ ਜੋ ਵਿਰਸਾ ਹੈ ਉਹਦੇ ਵਿੱਚ ਜਾਣਾ ਚਾਹੀਦਾ। ਸਾਰੇ ਧਰਮਾਂ ਵਿੱਚ ਹੀ ਸਭ ਬਹੁਤ ਕੁਝ ਵਧੀਆ ਪਿਆ ਅਤੇ ਸਾਨੂੰ ਚਾਹੀਦਾ ਕਿ ਅਸੀਂ ਉਹਨੂੰ ਮੁਤਾਲਿਆ ਕਰੀਏ, ਉਹਦਾ ਸਟੱਡੀ ਕਰੀਏ ਅਤੇ ਦੇਖੀਏ। ਚਿਹਰੇ ਦੀਆਂ ਛਾਈਆਂ, ਐਕਨੇ, ਸਨਬਰਨਸ ਅਤੇ ਅੰਡਰ ਆਈ ਡਾਰਕ ਸਰਕਲਸ ਤੋਂ ਪਰੇਸ਼ਾਨ ਨਾ ਹੋਵੋ। ਹਲਦੀ, ਨਿੰਮ, ਐਲੋਵੇਰਾ ਤੇ ਪਪਾਇਆ ਤੋਂ ਬਣੀ ਹਰਬਲ ਕਰੀਮ ਤੇ ਮਾਸਕ ਦਾ ਕਮਾਲ ਵੇਖੋ। 647-519-1313। ਰੀਅਲ ਅਸਟੇਟ ਦੇ ਖੇਤਰ ਵਿੱਚ ਹਰਮੇਲ ਸਿੱਧੂ ਇੱਕ ਜਾਣਿਆ ਪਛਾਣਿਆ ਨਾਂ ਹੈ। ਦੋਸਤੋ, ਤੁਸੀਂ ਅਸਾਈਨਮੈਂਟ ਕਲੌਜ਼ ਤੇ ਘਰ ਵੇਚਣਾ ਜਾਂ ਖਰੀਦਣਾ, ਕਿਸੇ ਵੀ ਸ਼ਹਿਰ ਦੇ ਵਿੱਚ ਨਵਾਂ ਘਰ ਬੁੱਕ ਕਰਾਉਣਾ, ਕੌਂਡੋ ਵੇਚਣੀ ਹੈ, ਆਪਣਾ ਘਰ ਵੇਚਣਾ ਜਾਂ ਖਰੀਦਣਾ, ਜਾਂ ਕਿਸੇ ਇੰਡਸਟਰੀਅਲ ਪ੍ਰੋਪਰਟੀ ਦੀ ਭਾਲ ਦੇ ਵਿੱਚੋਂ, ਹੁਣੇ ਕਾਲ ਕਰੋ ਹਰਮੇਲ ਸਿੱਧੂ 647-401-6565। ਬ੍ਰੈਂਪਟਨ ਕ੍ਰੀਮਟੋਰੀਅਮ ਐਂਡ ਵਿਜ਼ਿਟੇਸ਼ਨ ਦੀਆਂ ਸਫਲ ਸੇਵਾਵਾਂ ਮਗਰੋਂ ਟੋਰਾਂਟੋ, ਸਕਾਰਬਰੋ ਤੇ ਏਜੈਕਸ ਦੇ ਇਲਾਕੇ ਵਿੱਚ ਆਪਣੇ ਭਾਈਚਾਰੇ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਏਜੈਕਸ ਵਿੱਚ ਆਪਣੀ ਖੋ ਲੋਕੇਸ਼ਨ ਏਜੈਕਸ ਕ੍ਰੀਮਟੋਰੀਅਮ ਐਂਡ ਵਿਜ਼ਿਟੇਸ਼ਨ ਖੋਲ੍ਹ ਦਿੱਤੀ ਹੈ। ਇੰਨਾ ਹੀ ਨਹੀਂ, ਅਲਬਰਟਾ ਸੂਬੇ ਦੇ ਭਾਈਚਾਰੇ ਦੀਆਂ ਧਾਰਮਿਕ ਅਤੇ ਸਮਾਜਿਕ ਲੋੜਾਂ ਨੂੰ ਮੁੱਖ ਰੱਖਦੇ ਹੋਏ ਕੈਲਗਰੀ ਵਿੱਚ ਕੰਟਰੀ ਹਿੱਲ ਕ੍ਰੀਮਟੋਰੀਅਮ ਆਪਣੀਆਂ ਅੰਤਮ ਵਿਦਾਇਗੀ ਦੀਆਂ ਸੇਵਾਵਾਂ ਪ੍ਰਦਾਨ ਕਰਦੇ ਨੇ। ਦੁੱਖ ਦੀ ਘੜੀ ਵਿੱਚ ਤੁਹਾਡੇ ਸਾਥੀ। HK Movers, home, offices, apartments and delivery, big or small, we move it all. HK Movers, local and long distance, we also ship cars, Kailor Transport and moving services. For service with a smile, give us a call. Call Mr. Harminder 416-524-6704. 416-524-6704. Asra Lyres Professional Corporation, kanoon de mahir vakeelan di ek vaddi team, jitthon tusi family law, immigration, real estate sambandhi ਸੇਵਾਵਾਂ ਲੈ ਸਕਦੇ ਹੋ। ਸੇਲ ਪਰਚੇਜ ਐਗਰੀਮੈਂਟ ਫ੍ਰੀ ਰਿਵਿਊ ਕੀਤਾ ਜਾਂਦਾ ਹੈ। ਸਹੀ ਅਤੇ ਭਰੋਸੇਯੋਗ ਸਲਾਹ ਲਈ ਅਮਨਦੀਪ ਕਪਲਾ, ਪਾਰਲ ਦੂਆ ਨਾਲ ਸੰਪਰਕ ਕਰੋ। Stevens Furniture, the biggest Black Friday sale. Deal, deal, deal. Black Friday special deals only at Stevens Furniture in Brampton. If you want a brand new stunning bedroom set, sofa set, dining set, and other essential furniture accessories, then you got to check out Stevens Furniture. Please do come for the biggest Black Friday sale ever. Discount up to 80%. Stevens Furniture, the biggest Black Friday sale. Ji haan, Stevens Furniture. ਗਿੱਲ ਸਾਹਿਬ, ਕਬੀਰ ਸਾਹਿਬ ਸੀ ਜਿਹੜੇ, ਕੰਮ ਕੀ ਕਰਦੇ ਸੀ? ਕੰਮ ਉਹਨਾਂ ਦਾ ਜੀ ਕੱਪੜੇ ਬੁਣਨ ਦਾ, ਖੱਡੀ ਬੁਣਨ ਦਾ, ਜਿਹਨੂੰ ਉਸ ਵੇਲੇ ਜੁਲਾਹਾ ਕਹਿੰਦੇ ਸੀ। ਹਾਂਜੀ ਹਾਂਜੀ, ਜੁਲਾਹਿਆਂ ਦਾ ਕੰਮ ਕਰਦੇ ਸੀ ਉਹ। ਪਰ ਉਹ ਹੱਥੀਂ ਕਿਰਤ ਕਰਨ ਵਾਲਾ ਨਾ ਜਿਹੜਾ ਬੰਦਾ, ਉਹੀ ਸਭ ਕੁਝ ਹੈ। ਹਾਂਜੀ, ਉਹ ਕਿਉਂਕਿ ਮੈਂ ਇੱਕ ਉਹਨਾਂ ਦਾ ਸ਼ਲੋਕ ਪੜ੍ਹਿਆ ਜੀ, ਉਹਦੇ 'ਚ ਉਹ ਕਹਿੰਦੇ ਨੇ, ਕਹਿੰਦੇ ਕਬੀਰਾ ਤੇਰੀ ਝੋਂਪੜੀ ਗੱਲ ਕੱਟਿਆਂ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਭਏ ਉਦਾਸ। ਹਾਂਜੀ ਬਿਲਕੁਲ, ਉਹ ਜਿਹੜਾ ਮੀਟ ਕੱਟਦਾ ਉਹਦਾ ਕੰਮ ਹੈ, ਆਪਾਂ ਉਹਦੇ ਬਾਰੇ ਫਿਕਰ ਕਰਨ ਦੀ ਲੋੜ ਨਹੀਂ। ਆਪਾਂ ਆਪ ਚੰਗੇ ਕੰਮਾਂ 'ਚ ਗੁਲਤਾਨ ਰਹੀਏ, ਚੰਗੇ ਲੋਕਾਂ ਵੱਲ ਨਾਲ ਮਿਲੀਏ ਜੁੜੀਏ, ਚੰਗੇ ਸਮਾਜ ਨੂੰ, ਸੋਹਣਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰੀਏ। ਮੈਨੂੰ ਇੱਕ ਉਹਨਾਂ ਦਾ ਹੋਰ ਬੜਾ ਜੀ, ਕਹਿੰਦੇ ਜੀ ਹੁਣ ਸਾਰੇ ਸੰਤ ਸਾਧ ਜਿਹੜੇ ਕਹਿੰਦੇ ਮਾਇਆ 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 ਤੋਂ ਬਚੋ, ਮਾਇਆ ਤੋਂ ਬਚੋ, ਮਾਇਆ ਤੋਂ ਤੁਸੀਂ ਨਹੀਂ ਬਚ ਸਕਦੇ। ਨਹੀਂ, ਉਹ ਤਾਂ ਆਪ ਮਾਇਆ ਤੋਂ, ਜਿਹੜੇ ਸਾਧ ਕਹਿੰਦੇ ਨੇ ਐਡੇ ਐਡੇ ਉਹਨੇ ਡੇਰੇ ਬਣਾਏ ਹੋਏ ਨੇ ਲੋਕਾਂ ਦੀਆਂ, ਜ਼ਮੀਨ ਜਾਇਦਾਦਾਂ ਦੱਬਦੇ ਨੇ, ਬਾਹਰ ਆਉਂਦੇ ਨੇ ਮਾਇਆ ਇਕੱਠੀ ਕਰਨ ਦੇ ਲਈ, ਔਰ ਵਧੀਆ ਸੋਹਣੇ ਸੋਹਣੇ ਕੱਪੜੇ ਪਾਉਂਦੇ ਆ, ਜਹਾਜ਼ਾਂ 'ਚ ਚੜ੍ਹਦੇ ਆ। ਪਰ ਜਿਹੜੀ ਮਾਇਆ ਇਹ ਬਹੁਤ ਜ਼ਰੂਰੀ ਵੀ ਆ, ਪਰ ਮਾਇਆ ਵਿੱਚ ਇੰਨੇ ਗਲਤਾਨ ਨਾ ਹੋ ਜਾਓ ਕਿ ਤੁਸੀਂ ਇਨਸਾਨੀਅਤ ਨਹੀਂ ਭੁੱਲ ਜਾਓ। ਉਹ ਕਹਿੰਦੇ ਮਾਇਆ ਮਰੀ ਨਾ ਮਨ ਮਰਾ, ਮਰ ਮਰ ਗਏ ਸਰੀਰ, ਆਸ਼ਾ ਤ੍ਰਿਸ਼ਨਾ ਨਾ ਮਰੀ, ਕਹਿ ਗਏ ਭਗਤ ਦਾਸ ਕਬੀਰ। ਵੀ ਜਿੰਨੀ ਦੇਰ ਤੱਕ ਤੁਸੀਂ ਅੰਦਰ ਨੂੰ ਆਪਣੇ ਨੂੰ ਸਾਫ਼ ਨਹੀਂ ਨਾ ਕਰਦੇ, ਅੰਦਰ ਨੂੰ ਆਪਣੇ ਨੂੰ ਪਵਿੱਤਰ ਨਹੀਂ ਬਣਾਉਂਦੇ, ਬਾਹਰ ਆ ਭੇਖ ਲਈ ਲਈ ਚੱਲੋ, ਤਾਂ ਹੀ ਦੁਨੀਆ ਜਿਹੜੀ ਅੱਜ ਹਿੰਦੁਸਤਾਨ ਦੇ ਵਿੱਚ, ਸਾਰਾ ਹਿੰਦੁਸਤਾਨ ਪੂਜਾ ਪਾਠ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੁੱਝਿਆ ਹੋਇਆ, ਗੁਰਦੁਆਰਿਆਂ, ਮੰਦਰਾਂ, ਮਸੀਤਾਂ 'ਚ। ਪਰ ਸੱਚਾਈ ਕਿੱਥੇ ਹੈ? ਬਿਲਕੁਲ, ਧਰਮ ਕਿੱਥੇ? ਇੱਕ ਦੂਜੇ ਦਾ ਗਲਾ ਵੱਢੀ ਜਾਂਦੇ ਆ, ਇੱਕ ਦੂਜੇ ਦੀਆਂ ਠਿੱਬੀਆਂ ਲਾਉਂਦੇ, ਇੱਕ ਦੂਜੇ ਨਾਲ ਠੱਗੀਆਂ ਮਾਰੀ ਜਾਂਦੇ ਆ। ਸੋ ਧਰਮ ਵਿੱਚ ਵੀ ਬਹੁਤ ਕੁਝ ਪਿਆ, ਜੇ ਆਪਾਂ ਇਹਨਾਂ ਅੱਖਾਂ ਨੂੰ ਖੋਲ੍ਹ ਕੇ ਉਹਦੇ ਅੰਦਰ ਵੜਨ ਦੀ ਕੋਸ਼ਿਸ਼। ਮਾਇਆ ਦਾ ਜਿਹੜਾ ਕਲਚਰ ਆ ਜੀ, ਦੇਖੋ ਮਾਇਆ ਦੇ ਅਲੱਗ ਅਲੱਗ ਰੂਪ ਨੇ ਜੀ। ਜੋ ਕੁਝ ਮੈਂ ਸਮਝਿਆ ਪੁਰਾਣੇ ਫਲਸਫੇ, ਜੋ ਕਹਿੰਦੇ ਵੀ ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਗਲਤਾਨ ਨਾ ਹੋ, ਪਰ ਮਾਇਆ ਜ਼ਰੂਰੀ ਵੀ, ਜੋ ਮਨੀ ਇਜ਼ ਨੈਸੈਸਰੀ ਈਵਲ, ਮਨੀ ਮਨੀ ਇੱਕ ਰੂਪ ਆ ਜੀ ਮਾਇਆ ਦਾ ਜੀ।
रिश्ते दूसरा रूप ने, ये रिश्ते हंडाने भी ने, पैसा भी वरतना है ना, दा बंदा पैसा कट्ठा करन दे लई सवेर तो शाम तक ओह भज्जा फिरे, दूजियां नूं एक्सप्लॉयट करे, दूजियां दे अधिकार मारदा रहे। अच्छा, पैसा होना भी बहुत जरूरी है जी। बिलकुल जरूरी है। जे बंदे कोल बाला पैसा होवे फिर भी बंदा अशांत रहिंदा, पर जे बंदे कोल होवे ना फिर भी अशांत रहिंदा। किरत करो, दिमागी तेहती किरत करके आपदा तुसीं। जिहड़ा जिहड़े लोक कहिंदे जी माया नूं ना, कहिंदे जी नागणी आ इह, नागणी उदों बणदी आ जदों ਤੁਸੀਂ ਇਹਦੇ ਵਿੱਚ ਗਲਤਾਨ ਹੋ ਜਾਂਦੇ ਹੋ। ਪਰ ਇਨਸਾਨੀ ਤੌਰ ਦੇ ਉੱਤੇ ਤੁਸੀਂ ਆਪ ਦਸਾਨਾਵਾਂ ਦੀ ਕਿਰਤ ਕਰੋ, ਬੇਈਮਾਨੀਆਂ ਤੋਂ ਬਚੋ, ਠੱਗੀਆਂ ਤੋਂ ਬਚੋ, ਆਪਣੀ ਮਿਹਨਤ ਕਰਕੇ ਪੈਸੇ ਕਮਾਓ ਔਰ ਦੂਜਿਆਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ। ਆਪਣੇ ਖਿਰ ਸਿਰਫ ਆਪਣੇ ਆਪ ਤੱਕ ਨਾ ਸੀਮਤ ਰਹਿ ਜਾਓ, ਸਮਾਜ ਪ੍ਰਤੀ ਵੀ ਤੁਹਾਡੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ। ਬਿਲਕੁਲ ਗਿੱਲ ਸਾਹਿਬ, ਤੁਸੀਂ ਸਾਡੀ ਛੋਟੀ ਜਿਹੀ ਬੇਨਤੀ 'ਤੇ ਸਟੂਡੀਓ ਦੇ ਵਿੱਚ ਆਏ, ਇੰਨੀ ਵੈਲਿਊਬਲ ਇਨਫੋਰਮੇਸ਼ਨ ਪੁਰਾਣੇ ਸਾਡੇ ਫਲਸਫੇ ਦੇ ਵਿੱਚੋਂ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸ਼ੁਕਰੀਆ ਜੀ। ਦੋਸਤੋ, ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ, ਅਤੇ ਜਾਂਦੇ ਜਾਂਦੇ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਸੁਣਾ ਕੇ ਚੱਲੇ ਹਾਂ ਜੀ। ਸਮਾਂ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਿਸਾਣ ਤੇ ਤੇਜ਼ ਕਰਿਆ ਕਰੋ।